जवान हुई थी भरा ठीक करेगा जोगे तो मैं की लेना भैन गड़ा वे जवान हूं मरना थोड़ी है रोटी लेके आ जा ए पता की कही जांदा आखे रोटी बनती है इनू बत्ती दस मोमबत्ती ते बनती है अद्धा घंटा हो गया गोहा अंदरों चक के मैं बाहर सिटता हूं पता की कही जांदा कहिंदा हुण गोहा चक के रेड़े ते लद दे मैं क्या हुण रेड़े ते भी लद देना फिर पता की कहिंदा कहिंदा फिर खेत जाके लाउणा अपनी गोहा लाउण दी गल नहीं होई गोहा लदण दी गल होई सी तैनू चेते है तू मड़ जा सियाणा बंदा लगदा ओ ता कमला ओ भी तेरे नाल दा जल गया कंजर ओदे नाल गल होई तां हैगी ते हुंदे ने तैनू 1.5 लाख रुपया दवांगे नाले साडा उहनां ते कम करना पऊ तैनू ठीक है ठीक है जोगे दा ना हो जे मेरे हथों आउना चल रोटी लेके चल ठीक है हिम्मत ओ तू चुप कर जा तेरा सिर कतल कर देगा कुद्दा भी आ गया होर सरदारा सत श्रीकाल श्रीकाल बाबा आ ला बाबा प्रसादा पानी छक लो फिर तुसी ओ तन तन हो गई प्रसादा ता छक लैने आ मेरी गल दा गुस्सा ना कर ली की हो गया बाबा ऐनु नजायज जे बंदे नु इथों लै जो नहीं ते रोटी खान दा सारा स्वाद खराब हो जाना बड़ा पुट्ठा सिद्धा बोल बाबा तू प्रसादा छक नाले ओनु छका ओ खड़ जा जोगे मैं समझाउना मैं बाबा इनु समझा के ल्याउना तुसी प्रसादा छको कोई गल नहीं बाबा जे कार्ड कूड भी चाहिदा होया दस दी नहीं नहीं माए कोई ना जोगे यार बाबा अपना ही आ ना इनू ले जा बस इनू ले जा छेती ले जा आ जा तेनू मैं गल समझा के ल्याउना जा छेती जा चुप कर जा ओ अन्ने आ ओ बंसई खड़ा हो रोटी खाइए पुत्रा आ रोटी आ गई इधर नु चरण कर ला इधर नु कर ला कंजर दिया इधर नु थले बह के रोटी खाने हुने थले आ जा थले बस ओ बस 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 इथे ब्रेक नप ला हैंड ब्रेक खिच ला हैंड ब्रेक ला ली किवें बाबा हैंड ब्रेक मैं इथो ही लाती बस इथे ही खड़ जी इदू गाना हो जी एक मिनट खड़ जा अल आ गई रोटी खानी है खड़ जा रोटी ना डोल दी कंजर दे हड़के कुत्ते वांगू पए गए तैनू चार दसदियां तीन फाड़ियां एक चूपा चार लगदा एक दसैरी चार लगदा लै मेरा पुत्र खा लै रोटी ਇਹਨੂੰ ਚਾਰ ਤਰ ਦਿੱਤਾ ਉੱਤੇ ਆ ਲੈ ਫੜ ਲੈ ਚੰਗੀ ਤਰ੍ਹਾਂ ਮੈਂ 2 ਦਿਨ ਇਕੱਠੀਆਂ ਹੀ ਲੈ ਲੈਣੀਆਂ ਲੈ ਫਿਰ ਹੁਣ ਬਣਦੀ ਗੱਲ ਓਏ ਹੋਏ ਹੋਏ ਬੜੀ ਭੁੱਖ ਲੱਗੀ ਹੈ ਬੜੀ ਭੁੱਖ ਲੱਗੀ ਆ ਉਹ ਇੱਕ ਜੋਗਾ ਭੈੜੀ ਬੁੱਥੀ ਵਾਲਾ ਮੇਰੇ ਮੱਥੇ ਲੱਗ ਜਾਂਦਾ ਸਾਰਾ ਸਵਾਦ ਜ਼ਿੰਦਗੀ ਦਾ ਉਸ ਬੰਦੇ ਨੇ ਖਰਾਬ ਕਰ ਦਿੱਤਾ ਉਹ ਭੈਣ ਦੇਣੇ ਆ ਕਿੱਥੇ ਮਿੱਟੀ ਨਾਲ ਲਾਈ ਜਾਂਦਾ ਤੂੰ ਜਾਵਾਂ ਹੀ ਬੇੜਾ ਕਰਕੇ ਕਰ ਦੇਣਾ ਆ ਰੋਟੀ ਦੇ ਉੱਤੇ ਦੇਖ ਚਾਰ ਉਂਗਲ ਲਾ ਕੇ ਦੇਖ ਪੋਲਾ ਪੋਲਾ ਚਾਰ ਹੈ ਅੰਬ ਦਾ ਕਦੇ ਕਦੇ ਅੰਬ ਨਹੀਂ ਦੇਖਿਆ ਪਰ ਤੂੰ ਅੰਨਾ ਤੈਨੂੰ ਕੀ ਪਤਾ ਅੰਬ ਕੀ ਹੁੰਦਾ ਐਂਦੇ ਤੋੜ ਬੋ ਏ ਬਾਬਾ ਅੰਬ ਹੁੰਦਾ ਏ ਓਏ ਕੰਜਰ ਦਿਆ ਅੰਬ ਦਾ ਕਿਉਂ ਤੂੰ ਗਲਤ ਨਾਚ ਕਰੇਗਾ ਰੋਟੀ ਕਰ ਇਹਦੇ ਉੱਤੇ ਰੱਖ ਲੈ ਐਂ ਕਰਕੇ ਆ ਬੁਰਕੀ ਤੇਰੇ ਹੱਥ 'ਚ ਇਹਨੂੰ ਪੋਲੀ ਪੋਲੀ ਲਾ ਲੈ ਲਾ ਕੇ ਇਹਨੂੰ ਸਿੱਧਾ ਮੂੰਹ 'ਚ ਬਾੜ ਲੈ ਕੰਜਰ ਦਾ ਅੰਨਾ ਪੇਸ ਪਾਇਆ ਇੱਕੋ ਜੋਗਾ ਪੇਸ ਪਾਇਆ ਮੇਰੇ ਉਹ ਜੋਗੇ ਤੂੰ ਮੇਰੀ ਗੱਲ ਸੁਣ ਇਹ ਬਾਬੇ ਬੂਬੇ ਨੂੰ ਕੀ ਪਤਾ ਸਾਲਿਆ ਕੰਮ ਕਰਦਾ ਤੂੰ ਨਾ ਬੋਲਿਆ ਕਰ ਤੂੰ ਹੀ ਸਾਲਿਆ ਦਿੱਕਤ ਲਈ ਜਾਂਦਾ ਤੂੰ ਓ ਯਾ ਬਾਬਾ ਬੇਉਖੀਆਂ ਗੱਲਾਂ ਕਰਦਾ ਉਹ ਕਰੀ ਜਾਣ ਦੇ ਯਾਰ ਤੂੰ ਘਰੋਂ ਹੀ ਨਾ ਆਇਆ ਕਰ ਇਹਨੂੰ ਲੱਗਾ ਰਹਿਣ ਦਿਆ ਕਰ ਮੈਂ ਬੇਲੀ ਚ ਦਾ ਗੇੜਾ ਮਾਰਨਾ ਗੋਹਾ ਦੇਖ ਮੱਝਾਂ ਦੇ ਥੱਲੇ ਕਿਵੇਂ ਸਾਲੇ ਇਹਨਾਂ ਨੇ ਹਲੇ ਤੱਕ ਨਹੀਂ ਚੱਕਿਆ ਉਹ ਨਾ ਚੱਕਣ ਦੇ ਜਿੱਦੇ ਧੱਕੇ ਚੜ ਗਿਆ ਤੇਰੇ ਸਾਰੇ ਬਦਲੇ ਲਵਾਂਗੇ ਮਾਲ ਉਹ ਆ ਉਹ ਕਿੰਨਾ ਕਿੰਨਾ ਮਾਲ ਖਾ ਰਿਹਾ ਹੈ ਮਾਲ ਕੀ ਆ ਪੱਤੇ ਦੇਈ ਆਇਆ ਕਰ ਜਾਮਣ ਜੂਮਣ ਦੇ ਪਾ ਕੇ ਯਾਰ ਤੂੰ ਐਵੇਂ ਆਪਦੀਆਂ ਛੱਡੀਆਂ ਨੇ ਯਾਰ ਗੱਲਾਂ ਕਰੀ ਜਾਣਾ ਨਹੀਂ ਕਰਨਾ ਜਿਹੜਾ ਖਾਂਦਾ ਉਹਨੂੰ ਪੁੱਛਗਾ ਲੈ ਪਤਾ ਕਿੰਨਾ ਔਖਾ ਮਿਲਦਾ
ਮਿਲਣ ਨੂੰ ਕੀ ਏ ਦਵਾ ਦੂੰ ਤੈਨੂੰ ਵਧੀਆ ਦਵਾਉਂਗਾ ਤੈਨੂੰ ਦਵਾਵਾਂਗਾ ਤੂੰ ਮੇਰਾ ਮਾਲ ਕਿੱਥੋਂ ਦਵਾਵਾਂਗਾ ਗੱਲਾਂ ਕਿਉਂ ਕਰਦਾ ਹੁੰਨਾ ਯਾਰ ਯਾਰ ਬਾਬਾ ਤੈਨੂੰ ਨਹੀਂ ਪਤਾ ਮਾਲ ਇੱਥੇ ਪਤਾ ਸਰਕਾਇਆ ਪਿੱਛੇ ਪਈਆਂ ਹੋਈਆਂ ਨੇ ਮਾਲ ਦੇ ਦਵਾ ਦੇਾਂਗੇ ਇਹਨੂੰ ਪਿੱਪਲ ਦੇ ਪੱਤੇ ਲਵਾ ਦੇਗਾ ਮੈਦਾ ਪਿਆ ਮੈਂ ਮੈਦਾ ਮੈਥੋਂ ਪੱਤੇ ਇੰਨਾ ਇੰਨਾ ਕਰ ਗਿਆ ਇੰਨਾ ਕੁ ਉਹ ਕੁਛ ਨਹੀਂ ਕਰਦਾ ਇਹਨੂੰ ਅੱਜ ਜਾਮਣ ਦੇ ਡੱਕੇ ਦੇ ਦੇਣੇ ਤੈਨੂੰ ਪਤਾ ਅਮਲੀ ਬੰਦੇ ਦਾ ਕਿੰਨਾ ਔਖਾ ਹੋ ਜਾਂਦਾ ਕੁਛ ਨਹੀਂ ਹੁੰਦਾ ਯਾਰ ਇਹ ਅੰਨਾ ਵੀ ਸਾਂਭ ਨਹੀਂ ਦੇ ਆਪਣਾ ਪੱਲੇ ਮੈਂ ਅੰਨੇ ਤੋਂ ਕੀ ਲੈਣਾ ਮੈਂ ਅੰਨਾ ਹੋ ਜੂ ਮੈਂ ਅੰਨਾ ਹੋ ਜੂ ਪੱਲੇ ਉੱਤੇ ਮੇਰਾ ਅੰਨੇ ਆ ਰੋਟੀ ਖਾ ਲੈ ਸਵੇਰ ਦੇ ਕੋਕੜੇ ਲੂਸੇ ਪਏ ਨੇ ਇੱਕ ਤਾਂ ਜੋਗਾ ਹੀ ਲੈ ਕੇ ਬੈ ਗਏ ਆ ਮੈਂ ਬਾਬਾ ਅ ਬਾਬੇ ਨੂੰ ਕੁਝ ਹੋ ਗਿਆ ਕੀ ਹੋ ਗਿਆ ਕੀ ਹੋ ਗਿਆ ਕੀ ਹੋ ਗਿਆ बाबा ठीक है बाबा ठीक है बाबे नू खड़ा करो कुत्ते गल सुन मैं मरता मरता भी एदा बैड़ी बूती आएगा मुंह नहीं देखना बाबा कुछ नहीं हुंदा तेनू मैं मुंह क्यों नहीं देखना तेनू मैं कहा बाबा ठीक है मेरी गल सुन ਇਹਨੂੰ ਮੈਂ ਕਿਹਾ ਰੋਟੀ ਲੈ ਕੇ ਆ ਜਾ ਇਹ ਰੋਟੀ ਲੈਣ ਗਿਆ ਇਹਨੇ ਕੰਜਰ ਦੇ ਨੇ ਪਤਾ ਨੀ ਕਿਹੜੀ ਨੀਤ ਪਾਈ ਆ ਪਹਿਲੀ ਮੁਰਕੀ ਮੂੰਹ ਚ ਪਾਈ ਆ ਉਹ ਹੀ ਫਸ ਗਈ ਉਹ ਕੁਛ ਨੀ ਹੁੰਦਾ ਬਾਬਾ ਪਾਣੀ ਵੇ ਗਿਆ ਆਪ ਦੇ ਲੱਛਣ ਨਹੀਂ ਦਾ ਯਾਰ ਆਪ ਤਾਂ ਲੱਛਣ ਮਾਰੇ ਕਰਦਾ ਇਹ ਮੈਂ ਕਰਦਾ ਦੇ ਮੈਂ ਨਹੀਂ ਰਹਿਣਾ ਮੈਂ ਨਾ ਕੁੱਤੇ ਮੈਨੂੰ ਪੌਣੇ ਪੰਜ ਵਾਲੀ ਟ੍ਰੇਨ ਤੇ ਚੜਾ ਦਿਓ ਮੈਂ ਪਿੰਡ ਜਾ ਵੜਾਂ ਤੇਰੀ ਮੇਰੇ ਨਾਲ ਜਵਾਨ ਹੋਈ ਦੀ ਭਰਾ ਠੀਕ ਕਰੇਗਾ ਜੋਗੇ ਤੋਂ ਮੈਂ ਕੀ ਲੈਣਾ ਓਏ ਭੈਣ ਗੜਾ ਵੇ ਜਵਾਨ ਹੁਣ ਮਰਨਾ ਥੋੜੀ ਐ।